ਦੋਸਤੋ ਇੱਕ ਨਜ਼ਮ ਹੈ ਮੇਰੀ ਮਾਂ ਮੇਰੀ ਮਾਂ ਨੂੰ ਸਵੈਟਰ ਬੁਣਨਾ ਨਹੀਂ ਸੀ ਆਉਂਦਾ ਪਰ ਉਹ ਰਿਸ਼ਤੇ ਬੁਣਨਾ ਜਾਣਦੀ ਸੀ ਮਾਂ ਨੂੰ ਤਰਨਾ ਨਹੀਂ ਸੀ ਆਉਂਦਾ ਪਰ ਉਹ ਤਾਰਨਾ ਜਾਣਦੀ ਸੀ ਸੋਵਰ ਚ ਬਾੜ ਕੇ ਆਖਦੀ ਡਰਨਾ ਮੈਂ ਤੇਰੇ ਨਾਲ ਹੁਣ ਵੀ ਜਦ ਕਦੇ ਗੰਮ ਦੇ ਸਾਗਰ ਚ ਜਾਂ ਮੰਨ ਦੇ ਵਹਿਣ ਚ ਵਹਿਣ ਲੱਗਦਾ ਹਾਂ ਤਾਂ ਮਾਂ ਡੁੱਬਣ ਨਹੀਂ ਦਿੰਦੀ ਮਰਨ ਮਗਰ ਉਹ ਅਜੇ ਵੀ ਮੇਰੇ ਕੋਲ ਆ ਖਲੋਂਦੀ ਮੇਰੀਆਂ ਅੱਖਾਂ ਪਹੁੰਚਦੀਆਂ ਆਖਦੀ ਤੂੰ ਮੇਰਾ ਪੁੱਤ ਹੈ ਤੇਰੀ ਅੱਖ ਚੱਤਰੂ ਜੇ ਮੇਰਾ ਪੁੱਤਰ ਹੈ ਤਾਂ ਇਹ ਗਲੇਡੂ ਨਾ ਭਾਈ ਕੋਈ ਬਿਕਾਨਾ ਨਹੀਂ ਪੂੰਜਦਾ ਬਾਹਰੋਂ ਆ ਕੇ ਆਪ ਹੀ ਉੱਠਣਾ ਪੈਂਦਾ ਡੇਕ ਕੇ ਪੁੱਤਰਾ ਮੇਰੀ ਮਾਂ ਨੂੰ ਉੱਡਣਾ ਨਹੀਂ ਸੀ ਆਉਂਦਾ ਪਰ ਸਾਨੂੰ ਸਵੇਰ ਸਾਰ ਸੁਪਨੇ ਦੇ ਖੰਭ ਲੈ ਕੇ ਤੋਰਦੀ ਤੇ ਅਨੰਤੰਪਰੀ ਉਡਾਉਂਦੀ ਮੇਰੀ ਮਾਂ ਨੂੰ ਮੰਗਣਾ ਨਹੀਂ ਸੀ ਆਉਂਦਾ ਵੰਡਲਾ ਹੀ ਜਾਣਦੀ ਸੀ ਕਰਦੀਏ ਵਿੱਥਾ ਵਿਰਲਾ ਚ ਪੋਟਲੀਾਂ ਅੰਦਰ ਰਹਿਮ ਤਾਂ ਬੰਦ ਕੇ ਲੁਕਾਈ ਰੱਖਦੀ ਮਾਂ ਕੋਲ ਕਿੰਨਾ ਕੁਝ ਸੀ ਨਾਂ ਤੋਂ ਬਗੈਰ ਹੋਰ ਸਾਰਾ ਕੁਝ ਮਾਂ ਉੜੇ ਨੂੰ ਜੂੜੇ ਤੋਂ ਪਛਾਣ ਕੇ ਅੱਖਰ ਆਖਦੇ ਪੁੱਤੇ ਦਾ ਪੱਲਾ ਨਾ ਛੱਡੀ। ਇਹੀ ਤਰਨ ਹਾਰ ਹੈ। ਸ਼ਾਮੀ ਇੱਕ ਵੇਲੇ ਘਰ ਪਰਤਨ ਕਰਕੇ ਬਿਰਧ ਉਮਰੇ ਵੀ ਉਹ ਮੰਜੇ ਤੇ ਪਈ ਲਾਡ ਨਾਲ ਆਪਣੇ ਕੋਲ ਬੁਲਾਉਂਦੇ। ਮੈਨੂੰ ਪੁੱਲ ਜ ਹੱਥ ਨਾਲ ਮੇਰੇ ਪੁੱਤਰ ਪੁਨੀਤ ਸਾਹਮਣੇ ਰੰਗੀ ਹੋਈ ਦਾੜੀ ਤੇ ਪੋਲਾ ਜ ਧੱਫਾ ਮਾਰਦੀ ਤੇ ਆਖਦੀ ਹੁਣ ਤੇ ਸੁਧਰ ਜਾ ਪੁੱਤ ਬਰਾਬਰ ਹੋ ਗਿਆ ਜੇ ਕੱਲ ਨੂੰ ਇਹ ਵੀ ਤੇਰੇ ਵਾਂਗ ਕਰੇਗਾ ਤਾਂ ਕੀ ਕਰੇਗਾ। ਅੱਜ ਦੇ ਦਿਨ ਤੁਰ ਗਈ ਸੀ ਮੇਰੀ ਮਾਂ ਬਹੁਤ ਦੂਰ ਬਹੁਤ ਦੂਰ ਵਸਾਖੀ ਉਦਾਸ ਕਰ ਗਈ ਸੀ ਵਸਾਖੀ ਵਾਲ ਦਿਨ ਗੁਲਗੁਲੇ ਗੁਨੇ ਮਮਕੀਨ ਮੱਠੀਆਂ ਬਣਾਉਂਦੀ ਸੀ ਬੜੇ ਸਵਾਦ ਹੁਣ ਜਦੋਂ